और जदों कोई रब दे प्यारियां बारे तुसीं सुनिया होएगा जिहड़े उहदे विच भेद हो जांदे कदे कदे उह वी हुक्म कर दिंदे ते दरिया पाणी दे रुक दे विखे ने पाणी राह छड जाणगे पाणी रस्ते बदल जाणगे हवा दिशा बदल जांदी थोड़े कीते रब दे प्यारे हुक्म नहीं करदे जे किते हुक्म हो जाए फिर रब दे घर दा उह हुक्म बन जांदा उहदे हुक्म विच माया नूं मनणा पैंदा सब कुछ सारा कुछ बदलना पैंदा ਤਾਂ ਇੱਕ ਮਾਈ ਬਹੁਤ ਵਿਰਾਗ ਵਿੱਚ ਰੋਂਦਿਆਂ ਰੋਂਦਿਆਂ ਸ਼ਰਧਾ ਸੀ ਉਹਦੀ ਬਿਲਕੁਲ ਬਰਾਨ ਜਿਹਾ ਇੱਕ ਡੇਰਾ ਸੀ ਛੰਨ ਪਈ ਹੋਈ ਮਹਾਂਪੁਰਸ਼ਾਂ ਦੀ ਉਹਦੀ ਸ਼ਰਧਾ ਸੀ ਉੱਥੇ ਤਾਂ ਉਸ ਡੇਰੇ ਵਿੱਚ ਆ ਗਈ ਸਿਖਰ ਦੁਪਹਿਰ ਗਰਮੀਆਂ ਦੇ ਦਿਨ ਬੜੇ ਵਿਰਾਗ ਵਿੱਚ ਰੋ ਰਹੀ ਸੀ ਰੱਬ ਦੇ ਪਿਆਰੇ ਗੁਰੂ ਨਾਨਕ ਦੇ ਪਿਆਰੇ ਜਦੋਂ ਅੰਦਰ ਆਵਾਜ਼ ਸੁਣੀ ਤਾਂ ਉੱਠ ਕੇ ਬਾਹਰ ਆ ਗਏ ਸੇਵਾਦਾਰ ਨੂੰ ਕਹਿੰਦੇ ਆ ਰੋਣ ਦੀ ਆਵਾਜ਼ ਆਉਂਦੀ ਹੈ ਕੌਣ ਰੋਂਦਾ ਉਹ ਕਹਿੰਦੇ ਜੀ ਇੱਕ ਮਾਈ ਹੈ ਬਾਹਰ ਉਹਨੂੰ ਕਦੋਂ ਦੇ ਹਟਾਉਂਦੇ ਹਾਂ ਰੋਈ ਜਾ ਰਹੀ ਹੈ ਉਹਨੂੰ ਪੁੱਛਦੇ ਹਾਂ ਗੱਲ ਕੀ ਹੈ ਅਤੇ ਦੱਸਦੀ ਵੀ ਕੁਝ ਨਹੀਂ ਤਾਂ ਉਹ ਮਹਾਂਪੁਰਸ਼ ਉਸ ਮਾਈ ਦੇ ਕੋਲ ਆ ਗਏ ਔਰ ਜਪਣ ਵਾਲੇ ਦੀ ਇੱਕ ਨਿਸ਼ਾਨੀ ਹੈ ਜੀ ਉਹ ਦੂਜੇ ਦਾ ਦੁੱਖ ਦੇਖ ਕੇ ਦਇਆ ਵਿੱਚ ਆ ਜਾਂਦਾ ਹੈ ਬਸ ਇੱਕੋ ਹੀ ਨਿਸ਼ਾਨੀ ਹੈ ਉਹ ਕਿਸੇ ਦਾ ਦੁੱਖ ਨਹੀਂ ਵੇਖ ਸਕਦਾ ਆਪਣਿਆਂ ਦੀ ਗੱਲ ਤਾਂ ਬਹੁਤ ਨੇੜੇ ਦੀ ਹੈ ਉਹਨੂੰ ਕੋਈ ਰਾਹ ਜਾਂਦਿਆਂ ਗੈਰ ਦੂਜਾ ਬੰਦਾ ਮਿਲ ਜਾਵੇ ਉਹਦਾ ਵੀ ਦੁੱਖ ਨਹੀਂ ਵੇਖ ਸਕਦਾ ਇਨਸਾਨੀ ਜਨਮ ਛੱਡੋ ਉਹਨੂੰ ਕੋਈ ਦੁਨਿਆਵੀ ਤੌਰ 'ਤੇ ਜੀਵ ਜੰਤੂ ਜਾਨਵਰ ਦਿਸ ਜਾਵੇ ਉਹਦਾ ਵੀ ਦੁੱਖ ਨਹੀਂ ਵੇਖ ਸਕਦਾ ਦਿਲ ਉਹਦਾ ਦਇਆ ਵਿੱਚ ਭਰ ਜਾਂਦਾ ਰਸਤੇ ਵਿੱਚ ਕਿਸੇ ਜਾਨਵਰ ਦਾ ਦੁੱਖ ਦੇਖ ਕੇ ਵੀ ਉਹਦਾ ਦਿਲ ਦਇਆ ਨਾਲ ਭਰ ਜਾਏਗਾ ਤਾਂ ਉਹ ਜਿਹੜਾ ਸਾਧੂ ਜਦੋਂ ਬਾਹਰ ਨਿਕਲੇ ਉਹ ਮਾਈ ਰੋਂਦਿਆਂ ਵੇਖੀ ਕੋਲ ਆ ਗਏ ਦਿਲ ਦਇਆ ਨਾਲ ਭਰ ਗਿਆ ਤਾਂ ਸਾਧੂ ਦਾ ਸਿਰ ਔਰ ਨਜ਼ਰਾਂ ਝੁਕੀਆਂ ਹੋਈਆਂ ਬੜੇ ਪਿਆਰ ਨਾਲ ਪੁੱਛਿਆ ਬੇਟਾ ਰੋ ਕਿਉਂ ਰਹੀ ਹੈ ਕੀ ਗੱਲ ਹੈ ਤਾਂ ਉਸ ਮਾਈ ਨੇ ਥੋੜ੍ਹਾ ਰੋਣਾ ਰੋਕ ਕੇ ਬੜੇ ਵਿਰਾਗ ਅਤੇ ਮਾਣ ਨਾਲ ਕਿਹਾ ਜੀ ਰੋਵਾਂ ਨਾ ਅਤੇ ਹੋਰ ਕੀ ਕਰਾਂ ਪੁੱਛਿਆ ਬੇਟਾ ਕੀ ਹੋਇਆ ਕਹਿਣ ਕਿ ਛੋਟੇ ਛੋਟੇ ਬੱਚੇ ਨੇ ਮੇਰੇ ਅਤੇ ਮੇਰੇ ਘਰ ਵਾਲਾ ਮਰ ਗਿਆ ਰੋਵਾਂ ਨਾ ਅਤੇ ਹੋਰ ਕੀ ਕਰਾਂ ਤਾਂ ਮਹਾਂਪੁਰਸ਼ ਉਹਦੇ ਵਿਸ਼ਵਾਸ ਔਰ ਵਿਰਾਗ ਤੋਂ ਦਇਆ ਵਿੱਚ ਆ ਕੇ ਕਹਿੰਦੇ ਨੇ ਫਿਰ ਅਸੀਂ ਕੀ ਕਰ ਸਕਦੇ ਹਾਂ ਤੇਰੇ ਘਰ ਵਾਲਾ ਮੁੱਕ ਗਿਆ ਹੈ ਅਸੀਂ ਕੀ ਕਰ ਸਕਦੇ ਤਾਂ ਉਹ ਮਾਈ ਜਿਵੇਂ ਕੋਈ ਬਹੁਤ ਵਿਸ਼ਵਾਸ ਨਾਲ ਆਪਣੇ ਪਿਓ ਕੋਲੋਂ ਮੰਗਦਾ ਬੜੇ ਵਿਸ਼ਵਾਸ ਨਾਲ ਕਿਹਾ ਜੀ ਠੀਕ ਕਰੋ ਉਹਨੂੰ ਨਹੀਂ ਤਾਂ ਮੈਂ ਵੀ ਮਰ ਜਾਂਗੀ ਨਿੱਕੇ ਨਿੱਕੇ ਬੱਚੇ ਨੇ ਅਤੇ ਮਹਾਂਪੁਰਸ਼ ਹੱਸ ਪਏ ਕਹਿਣ ਲੱਗੇ ਬੇਟਾ ਅਸੀਂ ਕਿਵੇਂ ਠੀਕ ਕਰ ਸਕਦੇ ਕਹਿਣ ਲੱਗੇ ਜੀ ਕਰੋ ਤੁਸੀਂ ਫਿਰ ਸਾਧੂ ਕਹਦੇ ਹੋ ਮੈਂ ਰੱਬ 'ਤੇ ਵੇਖਿਆ ਨਹੀਂ ਤੁਸੀਂ ਰੱਬ ਦੇ ਪਿਆਰੇ ਹੋ ਕਾਹਦੇ ਰੱਬ ਦੇ ਪਿਆਰੇ ਹੋ ਬੜੇ ਮਾਣ ਅਤੇ ਵਿਸ਼ਵਾਸ ਨਾਲ ਕਹਿ ਰਹੇ ਸੀ ਉਸ ਸਾਧੂ ਨੂੰ ਵੀ ਕਿਤੇ ਉਹ ਦਇਆ ਅੰਦਰ ਹਿਰਦੇ ਵਿੱਚ ਭਰ ਗਈ ਕਹਿਣ ਵਾਲੇ ਦਾ ਵਿਸ਼ਵਾਸ 100% ਟੱਚ ਕਰ ਗਿਆ ਫਿਰ ਕਰਨ ਵਾਲਾ ਵੀ ਮੁੱਕਰ ਨਹੀਂ ਸਕਦਾ ਇੱਥੇ ਇੱਕ ਚੀਜ਼ ਨੋਟ ਕਰਿਓ ਜਦੋਂ ਅਰਦਾਸ ਕਰਨ ਵਾਲੇ ਦਾ ਵਿਸ਼ਵਾਸ 100% 'ਤੇ ਚਲਾ ਜਾਏ ਕਰਨ ਵਾਲਾ ਕਿਸੇ ਹਾਲਤ ਵਿੱਚ ਮੁੱਕਰ ਹੀ ਨਹੀਂ ਸਕਦਾ ਉਹਦੀ ਮਜਬੂਰੀ ਬਣ ਜਾਂਦੀ ਹੈ ਤੁਸੀਂ ਗੁਰੂ ਅੱਗੇ ਅਰਦਾਸ ਕਰੋਗੇ ਤੁਹਾਡਾ ਵਿਸ਼ਵਾਸ 100% ਟੱਚ ਕਰਦਾ ਗੁਰੂ ਦੀ ਕੋਈ ਹਿੰਮਤ ਨਹੀਂ ਤੁਹਾਡੀ ਅਰਦਾਸ ਕੈਂਸਲ ਕਰਦਾ ਗੁਰੂ ਨੂੰ ਪੂਰੀ ਕਰਨੀ ਪਏਗੀ ਕਿਉਂਕਿ ਕਰਨ ਵਾਲੇ ਦਾ ਵਿਸ਼ਵਾਸ ਉਸ ਹੱਦ ਤੱਕ ਚਲਾ ਗਿਆ ਹੁਣ ਉੱਥੇ ਅਰਦਾਸ ਪੂਰੀ ਹੋਏਗੀ ਹੋਏਗੀ ਕਿਉਂ ਇੱਕ ਤਜ਼ਰਬਾ ਇੱਕ ਐਗਜ਼ਾਮਪਲ ਮੈਂ ਤੁਹਾਡੇ ਸਮਕਸ਼ ਰੱਖਦਾ ਇਹ ਗੱਲ ਕਲੀਅਰ ਹੋ ਜਾਏਗੀ ਤੁਸੀਂ ਪਾਣੀ ਅੱਗ 'ਤੇ ਗਰਮ ਕਰਨਾ ਰੱਖਦੇ ਹੋ ਨਾ ਤਾਂ ਜੇ ਉਹਦੇ ਵਿਚਲਾ ਟੈਂਪਰੇਚਰ ਜਿਹੜਾ ਉਹ 97, 98, 99 ਜਾਂ 99°5 'ਤੇ ਵੀ ਚਲਾ ਜਾਏ ਤਾਂ ਉਹ ਸਿਰਫ ਗਰਮ ਹੁੰਦਾ ਤੱਤਾ ਹੁੰਦਾ ਜਦੋਂ ਉਹਦੇ ਵਿਚਲਾ ਟੈਂਪਰੇਚਰ 100° ਨੂੰ ਟੱਚ ਕਰਦਾ ਬਿਲਕੁਲ 100° 'ਤੇ ਚਲਾ ਜਾਏ ਤਾਂ ਉਹ ਜਿਹੜਾ ਪਾਣੀ ਹੈ ਭਾਫ਼ ਬਣ ਕੇ ਉੱਡਣਾ ਸ਼ੁਰੂ ਕਰ ਦਿੰਦਾ ਹੁਣ ਪਾਣੀ ਘਟੇਗਾ ਵਾਸ਼ਵ ਬਣ ਕੇ ਪਾਣੀ ਉਦੋਂ ਉੱਡਦਾ ਵਿਗਿਆਨ ਇਸ ਗੱਲ ਨੂੰ ਮੰਨਦੀ ਹੈ ਕਿ 99°5 'ਤੇ ਵੀ ਟੈਂਪਰੇਚਰ ਹੋਵੇ ਪਾਣੀ ਵਾਸ਼ਵ ਨਹੀਂ ਬਣਦਾ ਔਰ ਜਦੋਂ 100° 'ਤੇ ਤਾਪਮਾਨ ਚਲਾ ਜਾਏ ਪਾਣੀ ਭਾਫ਼ ਬਣ ਕੇ ਉੱਡਦਾ ਉਹ ਸਿੱਖਾ ਤੇਰੇ ਅੰਦਰ ਵਿਸ਼ਵਾਸ 5 ਵੀ ਘੱਟ ਜਾਏ ਅਰਦਾਸ ਵਿੱਚ ਹੀ ਰਹਿ ਜਾਏਗੀ ਜਿੱਦਣ 100% 'ਤੇ ਪਹੁੰਚ ਕੇ ਗੁਰੂ ਨੂੰ ਕਰਨੀ ਪਏਗੀ ਗੁਰੂ ਦੀ ਵੀ ਮਜਬੂਰੀ ਹੋ ਜਾਂਦੀ ਤਾਂ ਉਹ ਰੱਬ ਦੇ ਪਿਆਰੇ ਨੇ ਵੇਖਿਆ ਇਹਦੇ ਅੰਦਰ ਦਾ ਵਿਸ਼ਵਾਸ ਉੱਥੇ ਟੱਚ ਕਰ ਗਿਆ
जिथों कम फेल नहीं हो सकता, तो फिर वह रब दे प्यारे अखां भर लईया थोड़े हस पे ते सेवादार नूं कहिंदे ने आ परना फड़ा साडा जरा, तो लोई इस तरह परना चुक के मोढ़े ते रखिया, चल बेटा दस कित्थे घर तेरा। वह माही चल पई शिखर दुपहर, एक छोटा जिहा पिंड लंघ के उहदा पिंड आया तां लोक हैरान ने, ਇਹ ਰੋਂਦੀ ਜਾਂਦੀ ਪਹਿਲਾਂ ਮਾਈ ਦੋ ਘੰਟੇ ਪਹਿਲਾਂ ਇੱਧਰ ਨੂੰ ਰੋਂਦੀ ਜਾ ਰਹੀ ਸੀ, ਹੁਣ ਇੱਧਰ ਨੂੰ ਜਾ ਰਹੀ ਹੈ, ਇਹਦਾ ਰੋਣਾ ਬੰਦ ਹੈ, ਮਗਰ ਮਗਰ ਇੱਕ ਸਾਧੂ ਤੁਰਿਆ, ਇਹ ਕੀ ਖੇਡ ਹੈ। ਪਹੁੰਚ ਕੇ ਉਹਦੇ ਘਰ ਤਾਂ ਲੋਕ ਬੈਠੇ ਸਨ ਵਿਹੜੇ ਵਿੱਚ, ਉਹ ਬੰਦੇ ਦਾ ਸਰੀਰ ਢੱਕਿਆ ਪਿਆ। ਤਾਂ ਫਿਰ ਮਹਾਂਪੁਰਸ਼ਾਂ ਪਹੁੰਚ ਕੇ ਵੇਖਿਆ, ਹਾਂ ਸੱਚਮੁੱਚ ਹੀ ਮਰ ਗਿਆ, ਅਤੇ ਕਿਹਾ ਘਰ ਵਾਲਿਆਂ ਨੂੰ ਹੁਣ ਰੋਣਾ ਬੰਦ ਕਰ ਦਿਓ, ਦਰਵਾਜ਼ਾ ਬੰਦ ਕਰੋ। ਫਿਰ ਵਿਹੜੇ ਦਾ ਦਰਵਾਜ਼ਾ ਬੰਦ ਕਰਾ ਦਿੱਤਾ, ਬੈਠ ਕੇ ਵਿਹੜੇ ਵਿੱਚ ਹੀ ਕੋਲ ਬਹਿ ਕੇ ਉਸ ਰੱਬ ਦੇ ਪਿਆਰੇ ਨੇ, ਵੇਖਣ ਵਾਲਿਆਂ ਨੇ ਮੈਨੂੰ ਇਹ ਪ੍ਰਤੱਖ ਸਭ ਕੁਝ ਸੁਣਾਇਆ, ਔਰ ਉਹ ਬੰਦੇ ਜਿਉਂਦੇ ਨੇ ਅੱਜ, ਬਿਲਕੁਲ ਸਰੀਰ ਵਿੱਚ ਨੇ। ਤਾਂ ਉਹ ਕਹਿੰਦੇ ਜੀ ਉਦੋਂ ਕੋਲ ਬਹਿ ਕੇ ਉਸ ਰੱਬ ਦੇ ਪਿਆਰੇ ਸਾਧੂ ਨੇ ਇੱਕ ਓਅੰਕਾਰ ਤੋਂ ਪਾਠ ਸ਼ੁਰੂ ਕੀਤਾ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁੱਖ ਉਜਲੇ ਕੀਤੀ ਛੁੱਟੀ ਨਾਲ, ਜਪਜੀ ਸਾਹਿਬ ਦਾ ਪਾਠ ਕੀਤਾ। ਫਿਰ ਉੱਠ ਕੇ ਪਿਆਰ ਨਾਲ ਕੱਪੜਾ ਮੂੰਹ ਤੋਂ ਲਾ ਕੇ ਹੱਥ ਫਿਰ ਕੇ ਕਿਹਾ, ਚੱਲ ਕਾਕਾ ਉੱਠ, ਜ਼ਿੰਮੇਵਾਰੀਆਂ ਕਰ। ਉੱਠ ਖੜਿਆ, ਜਿੰਨੀ ਉਮਰ ਹੋਈ ਸੀ ਉਨੀ ਦੁਬਾਰਾ ਉਹਦੀ ਫਿਰ ਧਰਤੀ 'ਤੇ ਉਨੀ ਉਮਰ ਹੋਈ, ਵੇਖਣ ਵਾਲੇ ਬੰਦੇ ਜਿਉਂਦੇ ਨੇ। ਪਰ ਉਸ ਦਿਨ ਤੋਂ ਬਾਅਦ ਇੱਕ ਬੜੀ ਹੈਰਾਨਗੀ ਹੋਈ, ਉਹ ਸੰਤ ਕਿਸੇ ਨੂੰ ਨਹੀਂ ਲੱਭੇ, ਲੋਕ ਲੱਭ ਲੱਭ ਥੱਕ ਗਏ, ਬਣਿਆ ਹੋਇਆ ਡੇਰਾ ਛੱਡ ਕੇ ਇੰਝ ਹੀ ਚਲੇ ਗਏ, ਉਹ ਸੰਤ ਕਿਸੇ ਦੇ ਨਜ਼ਰ ਨਹੀਂ ਆਇਆ। ਪਤਾ ਕਿਉਂ? ਪਹਿਲੀ ਗੱਲ, ਸੰਤ ਕਦਮ ਪੁੱਟਦਾ ਨਹੀਂ, ਜੇ ਉਹਨੂੰ ਮਜਬੂਰੀ 'ਚ ਕਦਮ ਚੁੱਕਣਾ ਪੈ ਜਾਏ ਉਹ ਮੁੜ ਕੇ ਲੋਕਾਂ ਨੂੰ ਨਜ਼ਰ ਨਹੀਂ ਆਉਂਦਾ। ਕਿਉਂ? ਕਿਉਂਕਿ ਲੋਕਾਂ ਨੇ ਤਾਂ ਢੇਰ ਲਾ ਦੇਣੀ ਸੀ ਮੁਰਦਿਆਂ ਦੇ, ਸਾਡਾ ਵੀ ਠੀਕ ਕਰੋ। ਸਾਰਿਆਂ ਦਾ ਵਿਸ਼ਵਾਸ ਉਸ ਹੱਦ ਤੱਕ ਨਹੀਂ ਜਾ ਸਕਦਾ ਜਿੰਨਾ ਉਸ ਮਾਈ ਦਾ ਵਿਸ਼ਵਾਸ ਸੀ, ਪਰ ਲੋਕਾਂ ਮੁਰਦੇ ਲਿਆ ਕੇ ਰੱਖ ਦੇਣੇ ਸੀ, ਠੀਕ ਕਰੋ ਜੀ। ਤਾਂ ਇਸ ਲਈ ਉਹ ਕਰਨ ਤੋਂ ਬਾਅਦ ਉਹ ਰੱਬ ਦੇ ਪਿਆਰੇ ਨਜ਼ਰ ਨਹੀਂ ਆਏ, ਲੱਭੇ ਹੀ ਨਹੀਂ ਕਿਸੇ ਨੂੰ, ਡੇਰਾ ਇਸ ਤਰ੍ਹਾਂ ਹੀ ਖਾਲੀ ਰਹਿ ਗਿਆ। ਇਹ ਹੈ ਸਾਧੂ ਦੀ ਅਵਸਥਾ, ਇਹ ਰੱਬ ਦੇ ਘਰ ਵਰਤਦਾ। ਗੁਰ ਇਤਿਹਾਸ ਵਿੱਚ ਵੀ ਇਸ ਤਰ੍ਹਾਂ ਹੋਇਆ, ਬਾਬੇ ਟੱਲ ਰਾਏ ਜੀ ਦਾ ਸਥਾਨ ਤੁਸੀਂ ਦਰਬਾਰ ਸਾਹਿਬ ਵੇਖਦੇ ਹੋ, ਉਹ ਸਭ ਕੁਝ ਕਲਾ ਵਰਤਾ ਦਿੱਤੀ, ਆਪਣੇ ਮਿੱਤਰ ਨੂੰ ਖੁੰਡੀ ਨਾਲ ਉਠਾਲ ਦਿੰਦੇ ਨੇ, ਚੱਲ ਬਈ ਬਾਰੀ ਦੇ, ਉਹ ਮਰਿਆ ਜਿਉਂਦਾ ਹੋ ਗਿਆ। ਤਾਂ ਜਦੋਂ ਭਾਈ ਮੋਹਨ ਜਿਉਂਦੇ ਹੋ ਗਏ, ਅਗਲੇ ਦਿਨ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਾ, ਹਜ਼ੂਰ ਨੇ ਕਿਹਾ, ਟੱਲ ਰਾਏ ਜੀ ਹੁਣ ਕੰਮ ਗਲਤ ਹੋ ਗਿਆ, ਇੱਥੇ ਮੁਰਦਿਆਂ ਦੇ ਢੇਰ ਲੱਗ ਜਾਣਗੇ, ਕਿਹਨੂੰ ਕਿਹਨੂੰ ਜਿਉਂਦਾ ਕਰੋਗੇ? ਤਾਂ ਮਹਾਰਾਜ ਜੀ ਨੇ ਕਿਹਾ, ਹੁਣ ਤੁਹਾਨੂੰ ਸਰੀਰ ਛੱਡਣਾ ਪੈਣਾ ਹੈ, ਸਰੀਰ ਦੇ ਬਦਲੇ ਸਰੀਰ ਜਾਏਗਾ। ਤਾਂ ਉਹਨਾਂ ਕਿਹਾ ਜੀ ਸੱਤ ਵਚਨ, ਛੋਟੀ ਉਮਰ ਵਿੱਚ ਹੀ ਬਾਬਾ ਟੱਲ ਰਾਏ ਜੀ ਨੇ ਸਰੀਰ ਛੱਡਿਆ, ਹੁਕਮ ਮੰਨ ਕੇ, ਇਹੀਓ ਹੁਕਮ ਮੰਨ ਕੇ ਬਾਬਾ ਗੁਰਦਿੱਤਾ ਸਾਹਿਬ ਜੀ ਨੇ ਸਰੀਰ ਛੱਡਿਆ। ਕਹਿਣ ਤੋਂ ਭਾਵ ਇਹ ਹੈ ਕਿ ਰੱਬ ਦੇ ਹੁਕਮ ਵਿੱਚ ਦਖਲ ਦੇਣ ਦਾ ਹੁਕਮ ਨਹੀਂ ਹੈ ਪਿਆਰਿਆਂ ਨੂੰ, ਪਰ ਜਦੋਂ ਕੋਈ ਵਿਸ਼ਵਾਸ ਇਹਨਾਂ ਲੈ ਆਏ ਫਿਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ, ਉਹਨਾਂ ਨੂੰ ਕੰਮ ਕਰਨਾ ਪੈਂਦਾ। ਕਿਉਂ? ਬ੍ਰਹਮ ਗਿਆਨੀ ਪਰਉਪਕਾਰੋ ਮਾਹਾ, ਉਹਦੇ ਅੰਦਰ ਚਾਓ ਰਹਿੰਦਾ ਪਰਉਪਕਾਰ ਦਾ, ਕੋਈ ਦੁਖੀ ਮਿਲ ਜਾਏ ਰੱਬ ਦੇ ਪਿਆਰੇ ਦਇਆ ਵਿੱਚ ਆ ਕੇ ਭਲਾ ਕਰ ਦਿੰਦੇ ਨੇ।